ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਬਹੁਤ ਜ਼ਿਆਦਾ ਕੌਨਫੀਡੈਂਸ ਬਿਲਡਅਪ ਹੋਵੇਗਾ, ਕਿਉਂਕਿ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਰੀਡਿੰਗ ਦੇ ਪੈਸੇਜ ਜਿਨ੍ਹਾਂ ਸਟੂਡੈਂਟਸ ਦਾ ਇਗਜ਼ਾਮ ਹੋਣ ਜਾ ਰਿਹਾ। 5 ਅਕਤੂਬਰ ਨੂੰ ਅਕੈਡੈਮਿਕ ਦਾ ਇਗਜ਼ਾਮ ਹੋਣ ਜਾ ਰਿਹਾ, ਜੁਲਾਈ, ਅਗਸਤ, ਸਤੰਬਰ ਅਤੇ ਅਕਤੂਬਰ ਦੇ ਵਿੱਚ ਜੋ ਇਗਜ਼ਾਮ ਹੋਣ ਜਾ ਰਿਹਾ। ਅਤੇ ਪਿਛਲੇ 3 ਮਹੀਨੇ ਦੇ ਇਗਜ਼ਾਮ 100% ਸੇਮ ਫਰੋਮ ਅਵਰ PDF, ਜੋ ਅਸੀਂ PDF ਪ੍ਰੋਵਾਈਡ ਕਰਾਉਂਦੇ ਹਾਂ ਪ੍ਰੈਡਿਕਸ਼ਨ ਦੀ, ਉਹਦੇ ਵਿੱਚੋਂ ਦੇਖਣ ਨੂੰ ਮਿਲੇ ਆ। ਜੇਕਰ ਤੁਹਾਨੂੰ ਟਰੱਸਟ ਨਹੀਂ ਤਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੁਲਾਈ, ਅਗਸਤ ਅਤੇ ਸਤੰਬਰ ਦੇ ਪਰੂਫ ਦੇਖ ਸਕਦੇ ਹੋ, ਨਾਲ ਸਟੂਡੈਂਟ ਦਾ ਰਿਜ਼ਲਟ ਦੇਖ ਸਕਦੇ ਹੋ। 8777 ਬੈਂਡ ਸਕੋਰ ਆਪਾਂ ਨੂੰ ਦੇਖਣ ਨੂੰ ਮਿਲੇ ਆ। ਚਾਹੇ ਤੁਸੀਂ ਇੰਡੀਆ ਦੇ ਵਿੱਚ ਰਹਿੰਦੇ ਹੋ, ਚਾਹੇ ਤੁਸੀਂ ਆਊਟ ਆਫ ਇੰਡੀਆ ਰਹਿੰਦੇ ਹੋ, ਕਿਸੇ ਵੀ ਸਟੂਡੈਂਟ ਨੂੰ ਪ੍ਰੈਡਿਕਸ਼ਨ ਦੀ PDF ਚਾਹੀਦੀ ਹੈ, ਨਾਲ ਔਨਲਾਈਨ ਕਰੈਸ਼ ਕੋਰਸ ਚਾਹੀਦਾ ਹੈ, ਤੁਸੀਂ ਸਾਨੂੰ ਡਾਇਰੈਕਟ ਵਟਸਐਪ ਦੇ ਉੱਤੇ ਮੈਸੇਜ ਕਰ ਸਕਦੇ ਹੋ। ਵਟਸਐਪ ਦੇ ਉੱਤੇ ਮੈਸੇਜ ਕਰਕੇ ਤੁਹਾਨੂੰ ਬੈਸਟ ਇਗਜ਼ਾਮ ਡੇਟ ਪ੍ਰੋਵਾਈਡ ਕਰਵਾਈ ਜਾਊਗੀ, ਤੁਹਾਨੂੰ ਬੈਸਟ ਪ੍ਰੈਡਿਕਸ਼ਨ PDF ਪ੍ਰੋਵਾਈਡ ਕਰਵਾਇਆ ਜਾਊਗਾ, ਅਤੇ ਉਸ ਦੇ ਨਾਲ ਤੁਹਾਨੂੰ ਔਨਲਾਈਨ ਕਲਾਸਿਸ ਦੇ ਲਿੰਕ ਪ੍ਰੋਵਾਈਡ ਕਰਵਾਏ ਜਾਣਗੇ। ਘਰ ਬੈਠ ਕੇ ਜਾਂ ਫਿਰ ਤੁਰਦੇ ਫਿਰਦੇ ਕਿਤੇ ਵੀ ਕੰਮ ਕਾਜ ਕਰਦੇ ਤੁਸੀਂ ਹੈੱਡਫੋਨ ਲਗਾ ਕੇ ਉਹਨਾਂ ਕਲਾਸਿਸ ਨੂੰ ਦੇਖ ਕੇ ਆਪਣਾ ਸਕੋਰ ਵਧੀਆ ਇੰਪਰੂਵ ਕਰ ਸਕਦੇ ਹੋ। ਇਹ ਕੁਛ ਰੀਡਿੰਗ ਦੇ ਪੈਸੇਜ ਆ ਜੋ ਈਜ਼ੀ ਟੂ ਮੋਡਰੇਟ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਆ, ਤੁਸੀਂ ਇਹਨਾਂ ਦੇ ਉੱਤੇ ਫੋਕਸ ਜ਼ਰੂਰ ਕਰਨਾ ਹੈ। ਇਸ ਲਈ ਕਹਿ ਰਿਹਾ ਕਿਉਂਕਿ ਇਹਦੇ ਵਿੱਚੋਂ ਕੋਈ ਨਾ ਕੋਈ ਪੈਸੇਜ ਤੁਹਾਨੂੰ ਤੁਹਾਡੇ ਰੀਅਲ ਇਗਜ਼ਾਮ ਦੇ ਵਿੱਚ ਦੇਖਣ ਨੂੰ ਮਿਲ ਵੀ ਸਕਦਾ ਹੈ, ਨਹੀਂ ਤਾਂ ਜੋ ਤੁਸੀਂ ਸਾਡੇ ਤੋਂ PDF ਲਓਗੇ ਵਟਸਐਪ ਦੇ ਮੈਸੇਜ ਕਰਕੇ ਉਹਨਾਂ ਵਿੱਚੋਂ ਤਾਂ ਆ ਹੀ ਜਾਂਦਾ ਹੈ, ਕਿਉਂਕਿ ਪ੍ਰੂਫ ਤੁਸੀਂ ਆਲਰੇਡੀ ਦੇਖ ਹੀ ਚੁੱਕੇ ਹੋ। ਰੀਡਿੰਗ ਇੱਕ ਇਹੋ ਜਿਹਾ ਮੋਡਿਊਲ ਹੈ ਜਿਸ ਦੇ ਵਿੱਚ ਬਹੁਤ ਸਾਰੇ ਸਟੂਡੈਂਟਸ ਨੂੰ ਪ੍ਰੋਬਲਮ ਆਉਂਦੀ ਹੈ, ਇਸੇ ਕਰਕੇ ਤੁਹਾਨੂੰ ਇੱਕ ਐਡਵਾਈਸ ਦਿੰਦਾ, ਬਿਲਕੁਲ ਫ੍ਰੀ ਆਫ ਕੋਸਟ ਆ, ਜ਼ਿਆਦਾ ਤੋਂ ਜ਼ਿਆਦਾ ਸਨੋਲੀਅਮਸ 'ਤੇ ਫੋਕਸ ਕਰਿਆ ਕਰੋ। ਜੇਕਰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਨੋਲੀਅਮਸ 'ਤੇ ਫੋਕਸ ਕਰੋਗੇ, ਟਿਪਸ ਐਂਡ ਟ੍ਰਿਕਸ 'ਤੇ ਫੋਕਸ ਕਰੋਗੇ, ਸਮਾਰਟ ਵਰਕ 'ਤੇ ਫੋਕਸ ਕਰੋਗੇ, ਤੁਹਾਨੂੰ ਰੀਡਿੰਗ ਬਹੁਤ ਜ਼ਿਆਦਾ ਈਜ਼ੀ ਲੱਗੂਗੀ। ਅਤੇ ਇਹੀ ਸਾਰਾ ਕੁਝ ਅਸੀਂ ਸਿਖਾਇਆ ਹੈ ਔਨਲਾਈਨ ਕਰੈਸ਼ ਕੋਰਸ ਦੇ ਵਿੱਚ, ਜੋ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ ਸਟੂਡੈਂਟਸ ਨੂੰ ਬਿਲਕੁਲ ਫ੍ਰੀ ਆਫ ਕੋਸਟ, ਜੋ ਸਾਡੇ ਕੋਲੋਂ ਪ੍ਰੈਡਿਕਸ਼ਨ ਪਲੱਸ PDF ਲੈਂਦੇ ਆ। ਅਤੇ ਵਟਸਐਪ ਨੰਬਰ ਤੁਹਾਡੀ ਸਕਰੀਨ ਦੇ ਉੱਤੇ ਹੈ। ਬੈਸਟ ਆਫ ਲੱਕ ਫੋਰ ਯੋਰ ਐਗਜ਼ਾਮ, ਬੈਸਟ ਆਫ ਲੱਕ ਫੋਰ ਯੋਰ ਕਰੀਅਰ, ਐਂਡ ਆਲ ਦਾ ਟਾਈਮ ਨੈਵਰ ਗਿਵ ਅਪ।